हाँ जी मित्रों, की हाल चाल सारे दा? उम्मीद करते सारे ठीक ठाक हो गए, चढ़दी कला च हो गए, आप ठीक ठाक है। थोड़ा नेरा पर लाइट की गाड़ी है हूँ ठीक लगन दिया। सो अज आप अपने एक होर ट्रक्कर भरा ना मिलावे, ठीक है। उम्मीद करते सारे जानते ही हो गए अपना यूट्यूब तो मेरे चैनल है विपिन कटारिया, ठीक है। तो बाई ना मेरी कल परसों गल हुई थी, तो मैं बाई ने कहा मैं बाई कित लंघते वढ़ते मिल जाओ ना, भी किन्ना चिर हो गया अपन गलबात करते पर मिले नहीं कभी। सो मैनू बाई का कल फोन आया, मैसेज आया बाई का कल इंस्टाग्राम से, भी तुम कल फ्री जे? मैं क्या हाँ जी मेरी छुट्टी है, भी मेरी बुधवार तो वीरवार छुट्टी होंगी है, सो मेरी छुट्टी है, कोई चक्कर ही नहीं, जो मर्जी। तो फिर बाई इधरों लंघन दिया, असं मोंट्रियल मोंट्रियल तो आ रहे ही, तो इतने उन्हों का स्टॉप हैगा फ्रेडिक्टन के, लकीली इतने उन्होंने डिलीवरी आ। सो हूँ बाई का मैंने फोन आया, बाई का मैं 10 मिनट तक पहुँच रहा वहाँ उत्थे डिलीवरी वाली लोकेशन पर, तो मैं भी स्किप कर रहा ही, तो मैं आपां भी अपना ऑर्डर डिलीवर करके, तो आप हूँ जा रहे हैं बाई नूं मिलन। तो अजे आप जाके बाई नूं मिलते हैं, तो करते हैं बाई नाल गल्लां बातां, तो थोड़ा जिहा बाई तो जानकारी लैंदे हैं ट्रैकिंग लाइन बारे, तो किदां बाई इत्थे कैनेडा च आया, किहड़े बेस ते आया, स्टडी कित्थे कीती, ट्रैकिंग च किदां आया, फिर तो अगे का की प्रोसैस है जिवें पी आर वगैरह का, तो आप बाई नाल गल्लां बातां करांगे। तो मेरे घर तुहानूं व्लॉग पसंद आऊगा। जी मित्रों, बाई आ गया अपने नाल, बाई का भी चैनल है यूट्यूब ते विपिन कटारिया, मेरे तुहाडा स्वागत है अपने चैनल ते। सारयां नूं सब तो पहला प्यार भरी सत श्री अकाल, ते मझैल पीबी 46 देखण वालियां दा सारयां दा इस वीडियो ते विच स्वागत है। ते बाई तो आपां पूरी जानकारी लवांगे, जिहड़ा मैं तुहानूं इंट्रो च दस्सिया पहलां भी बाई इंडिया तों कदों आए, ठीक है, किहड़ी स्टडी कीती, जां इत्थे आ के आपां सारी बाई नाल गल करदे, भी ट्रैकिंग दे विच अग्गे अग्गे आपां हौली हौली सब कुछ पुछदे हां बाई तों। वीरे आप सब तो पहला स्टार्ट करते हैं, भी तुम अपनी थोड़ा जहा दसो भी तुम इंडिया तो कि स्टडी करके आए, जिम्मे प्लस टू करके आए या ग्रेजुएशन करके आए, तो कदों आए थे इतने कैनेडा च? मैं वीरे प्लस टू की थी उतो, मैं जो मैं अपने पिछोकड़ के बारे गल करा, मैं पंजाब दे विच फरीदकोट एरिए दे विचों हां, पूरा शहर काफी बइयां ने सुनिया होगा। हां सुनिया, जिम्मी कोट दा पूरे वाला, जिम्मी कोट पूरे वाला, बाकी फाटक भी काफी मशहूर है। हां जी हां जी। ते मैं चक्की सी कॉलेज दे विच गया सीगा, स्टडी चक्की सी उत्थे, ठीक है, पर ओह बचाली छड्ड के इधर नूं आ गया। ठीक है, मतलब ਉਹਦਾ ਮੇਰੀ ਬੇਸਿਕਲੀ 12th ਹੀ ਕਹਿ ਸਕਦੇ ਆ। 12th ਹੀ ਮਤਲਬ ਤੁਸੀਂ ਆਪਣੀ ਕਾਲਜ ਸਟਾਰਟ ਕੀਤਾ ਹੀ ਉੱਥੇ, ਪਰ ਵਿੱਚ ਹੀ ਹਾਇਲਸ ਕਰਕੇ ਤੇ ਆਪਣੀ 12th ਦੇ ਬੇਸ ਤੇ ਕੈਨੇਡਾ ਆ ਗਏ। ਕੈਨੇਡਾ, ਠੀਕ ਹੈ। ਇੱਥੇ ਫਿਰ ਤੁਸੀਂ ਕਿਹੜੇ ਸ਼ਹਿਰ 'ਚ ਤੇ ਕਿਹੜੇ ਕਾਲਜ 'ਚ ਆਏ ਸੀ? ਮੈਂ ਇੱਥੇ ਆਇਆ ਸੀਗਾ ਬ੍ਰੈਂਪਟਨ ਸ਼ਹਿਰ ਦੇ ਵਿੱਚ, ਤੇ ਕੈਂਬਰੀਅਨ ਮੇਰਾ ਕਾਲਜ ਸੀਗਾ, ਨਾਰਥ ਯਾਰਕ ਦੇ, ਨਾਰਥ ਯਾਰਕ ਵਾਲਾ ਕੈਂਪਸ। ਹਾਂਜੀ, ਓਕੇ। ਉਸ ਤੋਂ ਬਾਅਦ ਫਿਰ ਤੁਸੀਂ ਉੱਥੇ ਆਪਣੀ ਸਟੱਡੀ ਕੰਪਲੀਟ ਕੀਤੀ, ਤੇ ਸਟੱਡੀ ਕਿਹੜੀ ਫੀਲਡ 'ਚ ਕੀਤੀ? ਮੈਂ ਵੀਰੇ ਉੱਥੋਂ ਕੋਰਸ ਲੈ ਕੇ, ਜਿੱਦਾਂ ਮੇਰੀ ਉੱਥੇ ਪਲੱਸ 2 ਦੇ ਵਿੱਚ ਆਰਟ ਸੀਗੀ, ਤੇ ਮੈਂ ਕੋਰਸ ਲੈ ਕੇ ਆਇਆ ਸੀ ਹਸਪਿਟੈਲਿਟੀ ਦਾ। ਓਕੇ। ਤੇ ਇੱਧਰ ਆ ਕੇ ਇਹਨਾਂ ਨੇ ਮੈਨੂੰ ਮਤਲਬ ਐਡਮਿਸ਼ਨ ਨਹੀਂ ਦਿੱਤੀ, ਕਹਿੰਦੇ ਵੀ ਕਲਾਸਾਂ ਜਿਹੜੀਆਂ ਫੁੱਲ ਹੋ ਗਈਆਂ, ਵੀ ਤੂੰ ਲੇਟ ਆਇਆ। ਮੈਂ ਇੱਕ ਦਿਨ ਲੇਟ ਆਇਆ ਸੀ ਇੱਥੇ ਕਿਉਂਕਿ ਮੇਰਾ ਵੀਜ਼ਾ ਲੇਟ ਆਇਆ ਸੀਗਾ, ਤੇ ਫਿਰ ਇੱਥੇ ਆ ਕੇ ਮੈਂ ਕੋਰਸ ਚੇਂਜ ਕਰ ਲਿਆ ਸੀਗਾ ਆਪਣਾ ਜਰਨਲ ਬਿਜ਼ਨਸ ਦੇ ਵਿੱਚ। ਓਕੇ, ਫਿਰ ਬਿਜ਼ਨਸ ਵਾਲਾ ਕੋਰਸ ਕਰ ਲਿਆ। ਓਕੇ। ਸੋ 2 ਸਾਲ ਤੁਸੀਂ ਸਟੱਡੀ ਕੀਤੀ ਕੈਂਬਰਨ ਕਾਲਜ 'ਚ, ਤੇ ਸਟੱਡੀ ਦਾ ਕੀ ਮਤਲਬ ਉੱਥੇ ਕਿੱਦਾਂ ਔਖਾ ਤੇ ਨਹੀਂ ਲੱਗਾ, ਵੀ ਜਿਵੇਂ ਸੌਖਾ ਸੀ ਕਿ ਹੋ ਗਿਆ ਆਰਾਮ ਨਾਲ ਕਿ ਜਰਾ? ਜੇ ਆਪਾਂ ਗੱਲ ਕਰੀਏ, ਹੁਣ 2 ਤਰ੍ਹਾਂ ਦੇ ਕਾਲਜ ਹੁੰਦੇ ਆ ਨਾ, ਜਿਹਦੇ ਇੱਕ 'ਚ ਤਾਂ ਬਹੁਤ ਜ਼ਿਆਦਾ ਪੜ੍ਹਨਾ ਪੈਂਦਾ, ਇੱਕ 'ਚ ਠੀਕ ਜਿਹਾ, ਮੇਰਾ ਠੀਕ ਠਾਕ ਜਿਹਾ ਸੀ ਕਾਲਜ। ਠੀਕ ਆ, ਵੀ ਮਤਲਬ ਮੇਰੇ ਕਾਲਜ ਵਾਲੇ ਹਿਸਾਬ ਹੀ ਟਾਈਮ ਦਾ ਲੰਘ ਗਿਆ, ਵੀ ਟਾਈਮ ਨਾਲ ਅਸਾਈਨਮੈਂਟ ਜੀ ਕਰੀ ਜਾਓ ਤੇ ਸਰ ਜਾਂਦਾ ਵਾ, ਜ਼ਿਆਦਾ ਔਖਾ ਨਹੀਂ ਕਰਦੇ ਬੰਦਾ, ਟੀਚਰਾਂ ਨਾਲ ਥੋੜ੍ਹੀ ਬਣਾ ਕੇ ਰੱਖੇ ਚੱਲ ਜਾਂਦਾ। ਠੀਕ ਆ, ਤੇ ਉੱਥੇ ਫਿਰ ਰਹਿੰਦੇ ਤੁਹਾਨੂੰ ਕੰਮ ਕੁੰਮ ਦੀ ਦਿੱਕਤ ਨਹੀਂ ਹੈ? ਫੀਸਾਂ ਫੂਸਾਂ ਵਧੀਆ ਨਿਕਲੀ ਜਾਂਦੀਆਂ? ਮੈਂ ਕਹਿੰਦਾ ਪੂਰੀਆਂ ਵਧੀਆ ਨਿਕਲ ਗਈਆਂ। ਠੀਕ ਆ, ਮਤਲਬ ਉਹ ਹਿਸਾਬ ਆ ਵੀ ਬੰਦੇ 'ਤੇ ਡਿਪੈਂਡ ਕਰਦਾ ਵਾ ਕਿਸ ਤਰ੍ਹਾਂ ਕਰਨਾ। ਬਾਕੀ ਤਾਂ ਸਾਰਾ ਹੁਣ ਆਪਣੇ 'ਤੇ ਹੀ, ਹੁਣ ਜੇ ਆਪਾਂ 12-14 ਘੰਟੇ ਸੁੱਤੇ ਰਵਾਂਗੇ ਹੈ ਨਾ, ਉਹ 'ਚ ਵੀ ਥੋੜ੍ਹਾ ਜਿਹਾ ਹੁੰਦਾ, ਜਦੋਂ ਸਟਾਰਟਿੰਗ ਵਾਲੇ ਸਟਰਗਲ ਦੇ ਦਿਨਾਂ ਦੇ ਵਿੱਚ ਆਪਾਂ 6 ਘੰਟੇ ਵੀ ਸੋਵਾਂਗੇ ਤੇ ਚੱਲ ਜਾਂਦਾ, ਬਾਅਦ 'ਚ ਨਜ਼ਾਰੇ ਆ ਉਹ ਹੀ, ਸ਼ੁਰੂ ਸ਼ੁਰੂ ਦੇ ਸਟਰਗਲ ਵਾਲੇ ਦਿਨਾਂ 'ਚ ਬੰਦਾ ਮਿਹਨਤ ਕਰ ਲਏ, ਆਪਦੀ ਫੀਸ ਟਾਈਮ ਨਾਲ ਕੱਢ ਲਏ, ਤੇ ਆਪਣਾ ਸਾਰਾ ਕਾਰੋਬਾਰ ਜਾਂ ਸੈੱਟ ਕਰ ਲਏ ਕੰਮ ਕਾਰ, ਤੇ ਮੁੜ ਕੇ ਫਿਰ ਬਾਅਦ 'ਚ ਆਇਆ ਸੀ ਆ। ਬਾਕੀ ਆਪਾਂ ਇਹ ਕਹਿ ਸਕਦੇ ਹਾਂ ਵੀ ਆਪਾਂ ਤਾਂ ਇੰਨਾ ਸਟਰਗਲ ਦੇਖਿਆ ਨਹੀਂ, ਸਟਰਗਲ ਜਿਹੜੇ ਆਉਂਦੇ ਆ ਵੱਡੇ ਕਾਲਜਾਂ 'ਚ ਜਿਨ੍ਹਾਂ ਦੀਆਂ ਸਟੱਡੀ ਵੀ ਬਹੁਤ ਜ਼ਿਆਦਾ, ਸਟੱਡੀ ਵੀ 5-5 ਦਿਨ ਕਰਨੀ ਆ, ਫੀਸਾਂ ਵੀ ਕੱਢਣੀਆਂ ਨੇ, ਉਹਨਾਂ ਦਾ ਸਹੀ ਸਟਰਗਲ ਹੁੰਦਾ। ਸਹੀ ਗੱਲ ਆ, ਹੁਣ ਜਿਵੇਂ ਸਾਡਾ ਹੀ ਕੰਮ ਵੀ ਕਾਲਜ 2 ਦਿਨ ਸੀ ਮੇਰਾ, ਸੈਟਰਡੇ ਤੇ ਸੰਡੇ, ਤੇ ਮੰਡੇ ਟੂ ਫਰਾਈਡੇ ਕੰਮ ਸੀ, ਆਰਾਮ ਨਾਲ 8-8 ਘੰਟੇ ਕੰਮ ਕਰਕੇ ਫਿਰ 10 ਘੰਟੇ ਸੌਂ ਵੀ ਲੈਣਾ, ਤੇ ਕਾਲਜ ਵਾਲੇ ਦਿਨ 'ਚ ਕੰਮ ਕਰਨਾ ਨਹੀਂ 2 ਦਿਨ, ਆਪਣੀਆਂ ਫੀਸਾਂ ਵੀ ਘੱਟ ਹੁੰਦੀਆਂ, ਫੀਸਾਂ ਵੀ ਥੋੜ੍ਹੀਆਂ, ਫੀਸਾਂ ਵੀ ਜ਼ਿਆਦਾ ਹੁੰਦੀਆਂ। ਸਹੀ ਗੱਲ ਆ,
ਤੇ ਜਿਵੇਂ ਹੁਣ ਮੇਰੇ ਨਾਲ ਇੱਥੇ ਮੁੰਡਾ ਰਹਿੰਦਾ NBCC ਚ ਉਹਦਾ 4 ਦਿਨ ਕਾਲਜ ਹੁੰਦਾ ਵਾ ਸੋ ਪਹਿਲਾਂ 3:30 ਤੱਕ ਕਲਾਸ ਲਾਉਂਦਾ ਵਾ ਫਿਰ 4 ਕੰਮ ਤੇ ਜਾਂਦਾ ਰਾਤੀ 10 ਘਰੇ ਆਉਂਦਾ ਸਵੇਰੇ ਫਿਰ 7 ਕਲਾਸ ਹੁੰਦੀ ਉਹਦੀ ਸੋ ਇੱਦਾਂ ਇਹ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਵਾ ਤੇ ਉਸ ਤੋਂ ਬਾਅਦ ਫਿਰ ਆਪਾਂ ਗੱਲ ਕਰਦੇ ਫਿਰ ਤੁਹਾਡਾ ਹਨਾ ਤੇ ਸਟੱਡੀ ਕੰਪਲੀਟ ਹੋ ਗਈ ਫਿਰ ਤੁਹਾਡਾ ਵਰਕ ਪਰਮਿਟ ਆ ਗਿਆ ਤੁਸੀਂ ਹਨਾ ਵੀ ਤੁਸੀਂ ਇੱਥੇ ਤੁਹਾਡਾ ਵਰਕ ਸਟੱਡੀ ਕੰਪਲੀਟ ਹੋ ਗਈ ਵਰਕ ਪਰਮਿਟ ਆ ਗਿਆ ਉਸ ਤੋਂ ਬਾਅਦ ਫਿਰ ਤੁਸੀਂ ਨੋਵਾ ਸਕੋਸ਼ੀਆ ਮੂਵ ਕੀਤੇ ਆਪਣੀ PR ਦੇ ਪ੍ਰੋਸੈਸ ਲਈ ਹਨਾ ਤੇ ਫਿਰ ਤੁਸੀਂ ਜਿਹੜਾ ਟਰੈਕਿੰਗ ਦਾ ਲਾਇਸੈਂਸ ਆ ਉਹ ਉੱਥੇ ਬਣਵਾਇਆ ਸੀ ਬ੍ਰੈਂਪਟਨ ਕਿ ਇੱਥੇ ਆ ਕੇ ਬਣਾਇਆ ਨਹੀਂ ਬ੍ਰੈਂਪਟਨ ਤੇ ਬਣਵਾ ਲਿਆ ਮੈਂ ਓਕੇ ਤੇ 3 ਮੈਂ ਉੱਥੇ ਬ੍ਰੈਂਪਟਨ 'ਚ ਕੰਮ ਵੀ ਕੀਤਾ ਓਕੇ ਟਰੱਕ ਦਾ ਉੱਥੋਂ ਮੌਂਟਰੀਅਲ ਨੂੰ ਚੱਲਦਾ ਹੁੰਦਾ ਮੈਂ ਓਨਟਾਰੀਓ ਤੋਂ ਮੌਂਟਰੀਅਲ ਨੂੰ ਠੀਕ ਆ ਤੇ ਫਿਰ ਮੈਂ ਇੱਧਰ ਮੂਵ ਕਰ ਗਿਆ ਸੀਗਾ PR ਦੇ ਲਈ ਓਕੇ ਤੇ ਫਿਰ ਤੁਹਾਡਾ ਉਹੀ ਲਾਇਸੈਂਸ ਇੰਨਾ ਇੱਥੇ ਨੋਵਾ ਸਕੋਸ਼ੀਆ ਲਾਇਸੈਂਸ ਚੇਂਜ ਕਰਤਾ ਨੋਵਾ ਸਕੋਸ਼ੀਆ ਲਾਇਸੈਂਸ ਚੇਂਜ ਹੋ ਗਿਆ ਸੀਗਾ ਠੀਕ ਆ ਤੇ ਉਸ ਤੋਂ ਬਾਅਦ ਫਿਰ ਤੁਸੀਂ ਹੁਣ ਟਰੈਕਿੰਗ ਦੇ ਵਿੱਚ ਹੀ ਆਪਣੀ ਗਾਂ PR ਦਾ ਕਰ ਰਹੇ ਜੀ ਤੁਹਾਨੂੰ ਕਿੰਨਾ ਚਿਰ ਹੋ ਗਿਆ ਟਰੱਕ ਚਲਾਉਂਦੇ ਨੂੰ ਟਰੱਕ ਚਲਾਉਂਦੇ ਨੂੰ 3 ਹੋ ਗਏ ਇਹ ਜਿਹੜੀ ਹੁਣ 21 ਤਰੀਕ ਆਉਣੀ ਹੈ 3 ਪੂਰੇ ਹੋਣਗੇ ਠੀਕ ਆ 21 ਜਨਵਰੀ ਨੂੰ ਹਾਂਜੀ 21 ਜਨਵਰੀ ਠੀਕ ਆ 21 ਜਨਵਰੀ ਨੂੰ 3 ਹੋ ਜਾਣੇ ਆ ਤੇ ਤੁਹਾਨੂੰ ਇੱਥੇ ਨੋਵਾ ਸਕੋਸ਼ੀਆ ਆਇਆ ਨੂੰ ਕਿੰਨਾ ਚਿਰ ਹੋ ਗਿਆ ਨੋਵਾ ਸਕੋਸ਼ੀਆ ਚ ਆਏ ਨੂੰ 2.5 ਹੋ ਗਏ ਉਹਨੇ ਠੀਕ ਆ ਹਾਂਜੀ ਜਦੋਂ ਦਾ ਮੰਨ ਲਓ ਆਪਾਂ ਸਟਾਰਟ ਕੀਤਾ PR ਦਾ ਉਦੋਂ ਦਾ ਹੀ ਨੋਵਾ ਸਕੋਸ਼ੀਆ ਚ ਠੀਕ ਆ ਤੇ ਫਿਰ ਹੁਣ ਤੁਸੀਂ ਆਪਣੇ PR ਬਾਰੇ ਮਤਲਬ ਕਿੱਦਾਂ ਸੋਚਿਆ ਵੀ ਕਿਹੜੀ ਮਤਲਬ ਜਿਵੇਂ ਹੁਣ PNP ਲਾਉਣੀ ਆ ਜਾਂ AIPP ਲਾਉਣੀ ਆ ਵੀ ਕਿਹੜੇ ਕਿਹੜੇ ਪ੍ਰੋਸੈਸ ਥਾਣੀ ਜਾਣਾ ਤੁਸੀਂ ਹੁਣ ਅੱਗੇ ਇਹ ਵੀਰੇ ਇਹ ਕਿਸੇ ਨੇ ਵੀ ਨਹੀਂ ਦੱਸਿਆ ਸੀ ਹਨਾ ਆਪਾਂ ਇੱਕ ਦੂਜੇ ਦੀਆਂ ਗੱਲਾਂ ਸੁਣ ਲੈਂਦੇ ਹਾਂ ਵੀ ਹਾਂ ਵੀ ਟਰੱਕ 'ਚ PR ਲਾ ਦੀ ਆ ਟਰੱਕ 'ਚ PR ਲਾ ਲੈਂਦੇ ਹਾਂ ਆਪਾਂ ਇਹ ਨਹੀਂ ਪੁੱਛਦੇ ਕਿ ਵੀ ਹਾਂ ਵੀ ਕਿਹੜਾ ਪ੍ਰੋਸੈਸ ਆਪਣੇ ਲਈ ਸਹੀ ਆ ਜਾਂ ਕਿਹੜੇ ਕਿਹੜੇ ਸਾਈਡ 'ਚ ਆਪਾਂ ਨੂੰ ਜਾਣਾ ਚਾਹੀਦਾ ਹਾਂਜੀ ਉਹ ਜਿਵੇਂ ਮੈਂ ਸੁਣਦਾ ਸੀਗਾ ਵੀ ਹਾਂ ਟਰੱਕ 'ਚ PR ਮਿਲ ਜਾਂਦੀ ਆ ਫਿਰ ਉਵੇਂ ਮੈਂ ਬਸ ਟਰੱਕ ਵੱਲ ਨੂੰ ਹੋ ਗਿਆ ਟਰੈਕਿੰਗ 'ਚ ਹੀ ਰਹਿਣਾ ਵਾ ਜਾਂ ਕਿਸੇ ਹੋਰ ਪਾਸੇ ਹੋਣਾ ਵਾ ਜਾਂ ਓਨਰ ਆਪਰੇਟਰ ਬਣਨਾ ਵਾ ਕੁਛ ਸੋਚਿਆ ਹੈ ਅੱਗੇ ਦਾ ਇੱਕ ਵੀਰੇ ਹੁਣ ਆਪਾਂ ਨੂੰ ਤਾਂ ਪਤਾ ਨਹੀਂ ਹੈਨਾ ਵੀ ਹਰੇਕ ਬੰਦੇ ਦੀ ਡਿਫਰੈਂਟ ਡਿਫਰੈਂਟ ਹੁੰਦੀ ਆ ਮੇਰੀ ਸੋਚਣੀ ਇਹ ਆ ਵੀ ਇੱਕ ਜਿੰਨਾ ਚਿਰ ਬੰਦਾ ਇੱਕ ਮਤਲਬ ਮੈਰਿਡ ਅਨਮੈਰਿਡ ਹੈ ਨਾ ਬੰਦਾ ਪੂਰੀ ਮਿਹਨਤ ਕਰ ਲਿਆ ਆਪਣੀ ਟਰੈਕਿੰਗ ਲਾਈਫ ਦੇ ਵਿੱਚ ਜਾਂ ਕਿੰਨੇ ਵੀ ਕੰਮ ਕਰ ਸਕਦਾ ਪੂਰੀ ਮਿਹਨਤ ਕਰ ਲੇ ਆਪੇ ਮਗਰ ਦੀ ਟੈਨਸ਼ਨ ਹੈ ਵੀ ਘਰੇ ਕੋਈ ਹੈਗਾ ਵਾ ਘਰੇ ਕੋਈ ਹੈਗਾ ਆ ਕਿ ਇੱਕ ਟਾਈਮ ਤੇ ਆ ਕੇ ਆਏ ਹੁੰਦਾ ਵੀ ਆਪਾਂ ਵੀ ਹੈਨਾ ਵੀ ਬਹੁਤ ਜ਼ਿੰਦਗੀ ਬਾਹਰ ਕੱਟ ਲਈ ਕਿਉਂਕਿ ਟਰੱਕ ਡਰਾਈਵਰ ਦੀ ਜ਼ਿੰਦਗੀ ਇਦਾਂ 80% ਰੋਡ ਤੇ ਆ ਹਾਂ ਕਿਉਂਕਿ ਜਿਵੇਂ ਹੁਣ ਮਿੰਟੂ ਬਾਈ ਵੀ ਗੱਲ ਕਰਦਾ ਨਾ ਵੀ ਜਿਵੇਂ ਜਾਂਦੇ ਆ ਆਪਣੇ ਰੋਡ ਤੇ ਮਗਰ ਹੁਣ ਉਹਨਾਂ ਦੀ ਬੇਟੀ ਹੋਈ ਆ ਬੇਟੀ ਨੂੰ ਬੜਾ ਮਿਸ ਕਰਦੇ ਆ ਦੱਸਦੇ ਹੁੰਦੇ ਜਿਵੇਂ ਵੀ ਤਾਂ ਹੁਣ ਜ਼ਿਆਦਾ ਲੰਬੇ ਗੇੜੇ ਚੁੱਕਦੀ ਨਹੀਂ ਆ ਵੀ 1-2 ਦਿਨ ਦਾ ਗੇੜਾ ਲਾ ਕੇ ਨਾਲ ਦੀ ਨਾਲ ਘਰੇ ਆ ਜਾਂਦੇ ਆ ਜਿਵੇਂ ਕਿ ਦੱਸਿਆ ਵੀ 20% ਜ਼ਿੰਦਗੀ ਘਰੇ ਰਹਿੰਦੀ ਆ ਤੇ 80 ਬਾਹਰ ਦੀ ਉਹ ਫਿਰ ਬੰਦਾ ਕਿਤੇ ਨਾ ਕਿਤੇ ਸੋਚਦਾ ਯਾਰ ਵੀ ਬਸ ਹੁਣ ਬਹੁਤ ਹੋ ਗਿਆ ਤੇ ਮੈਂ ਸੋਚਦਾ ਵੀ ਇਹ ਟਰੈਕਿੰਗ ਆ ਵੀ ਮੇਰੇ ਵਾਸਤੇ ਨਹੀਂ ਬਾਕੀ ਬਈ ਕਰ ਸਕਦੇ ਆ ਪਰ ਮੈਂ ਸੋਚਦਾ ਵੀ ਬਾਹਲਾ ਲੌਂਗ ਟਰਮ ਨਹੀਂ ਮੈਂ ਕਰ ਸਕਦਾ ਜੇ ਕਰ ਸਕਿਆ ਟਰੈਕਿੰਗ ਨੂੰ ਕੀਤਾ ਤੇ ਮੈਂ ਲੋਕਲ ਰਹਿ ਕੇ ਕਰੂੰਗਾ ਠੀਕ ਆ ਤੇ ਫਿਲਹਾਲ ਆਹੀ ਆ ਵੀ ਜੇ ਬਾਬੀ ਜਿੰਨਾ ਚਿਰ ਵਿਆਹ ਨਹੀਂ ਹੁੰਦਾ ਉਹਨਾਂ ਚਿਰ ਲੈਣਾ ਰਹਿਣਾ ਲੰਬੇ ਰੂਟ ਤੇ ਮੁੜ ਕੇ ਉਸ ਤੋਂ ਬਾਅਦ ਵੇਖਾਂਗੇ ਫਿਰ ਕੀ ਕਰਨਾ ਜਾਂ ਮੰਨ ਲਓ ਜਦੋਂ ਵੀ ਆਪਣੇ ਘਰ ਦੇ ਆਗੇ ਫਿਰ ਮੈਂ ਲੋਕਲ ਹੋ ਜਾਣਾ ਠੀਕ ਆ ਤੇ ਬਾਬੀ ਦੀ ਮਿਹਰ ਰਹੀ ਤਾਂ ਫਿਰ ਆਪਾਂ ਟਰੱਕ ਵੀ ਲੈ ਲਾਂਗੇ ਆਪਣਾ ਓਕੇ ਸਹੀ ਆ ਤੇ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਥੋੜੀ ਜਿਹੀ ਟਰੈਕਿੰਗ ਲਾਈਨ ਬਾਰੇ ਵੀ ਜਿਵੇਂ ਹਜੇ ਹਨਾ ਵੀ ਮੈਂ ਵੀ ਹੁਣ ਅੱਗੇ ਜਾ ਕੇ ਟਰੈਕਿੰਗ 'ਚ ਆਉਣਾ ਮੇਰੀ ਜਦੋਂ PNP ਆ ਗਈ ਅਤੇ ਚਲੋ ਮੇਰੇ ਲਈ ਵੀ ਥੋੜ੍ਹੀ ਨੌਲੇਜ ਹੋ ਜੂਗੀ ਅਤੇ ਜਿਹੜੇ ਆਪਣੇ ਵੀਰ ਇੰਡੀਆ ਤੋਂ ਵੀ ਮੈਸੇਜ ਕਰਦੇ ਵੀ ਟਰੈਕਿੰਗ 'ਚ ਆਉਣਾ ਵਾ ਜਿਹੜੇ ਟਰੱਕ ਚਲਾਉਣਾ ਜਿਹੜੇ ਸਟੂਡੈਂਟ ਵੀ ਆ ਉਹਨਾਂ ਲਈ ਵੀ ਹੋਜੂਗੀ ਨੌਲੇਜ ਦੀ ਗੱਲ ਵੀ ਜਿਹੜਾ ਇਹਦੇ ਵਿੱਚ ਪੇ ਮਿਲਦੀ ਆ ਹਨਾ ਵੀ ਉਹਦਾ ਕੀ ਹਿਸਾਬ ਹੁੰਦਾ ਮੈਂ ਕਈਆਂ ਦਾ ਸੁਣਿਆ ਵੀ ਮਿਲਦੇ ਸਾਰਿਆਂ ਨੂੰ 60 ਸੈਂਟ ਮਤਲਬ ਮੈਂ 2 ਬੰਦਿਆਂ ਦਾ ਵੇਖਿਆ ਵੀ ਮਿਲਦੇ ਦੋਵਾਂ ਨੂੰ 60 ਸੈਂਟ ਮਿਲਦੇ ਆ ਪਰ ਇੱਕ ਨੂੰ $4,000 ਬਣਦਾ ਮਹੀਨੇ ਦਾ ਜਾਂ 5,000 ਇੱਕ ਨੂੰ 7 ਬਣਦਾ ਜਾਂ 8 ਬਣਦਾ ਉਹ ਕੀ ਹਿਸਾਬ ਕਿਤਾਬ ਆ ਮਤਲਬ ਕੀ ਚੀਜ਼ ਆ ਇਹ ਵੈਸੇ ਹੈ ਨਾ ਕਾਫੀ ਮਤਲਬ ਵਧੀਆ ਕੁਐਸਚਨ ਆਇਆ ਤੁਹਾਡਾ ਕਿਉਂਕਿ ਗੱਲ ਆਏ ਆ ਵੀ ਹਰੇਕ ਨੂੰ ਆਏ ਲੱਗਦਾ ਵੀ ਹਰੇਕ ਬੰਦਾ ਹੀ ਜਿਹੜਾ ਵੀ ਮੰਨ ਲਓ ਆਪਣੇ ਵਰਗਾ ਵੀ ਸਟੂਡੈਂਟ ਵੀ ਟਰੱਕ ਚਲਾ ਰਿਹਾ ਉਹ 8-10 ਕੁੱਟਦਾ ਪਿਆ ਹਾਂ ਕਿਉਂਕਿ ਮੈਂ ਵੀ ਸੋਚਦਾ ਨਾ ਵੀ ਟਰੱਕ ਚੜ ਕੇ ਫਿਰ ਤੇ ਪੈਸੇ ਪੈਸੇ ਆ ਪਰ ਹੁਣ ਮੇਰੇ ਜਿਹੜੇ ਕਈ ਸੀਨੀਅਰ ਮੇਰੇ ਸਕੂਲ ਦੇ ਹਨਾ ਇੰਡੀਆ ਤੋਂ ਆਏ ਹੋਏ ਆ ਉਹ ਟਰੱਕ ਚਲਾਉਂਦੇ ਆ ਉਹ ਮੈਨੂੰ ਦੱਸਦੇ ਆ ਵੀ ਪੈਸੇ ਪੈਸੇ ਨਹੀਂ ਆ ਡਿਪੈਂਡ ਕਰਦਾ ਤੁਸੀਂ ਹਾਂ ਪੇ ਰੋਲ ਤੇ ਜਾਂ ਕਾਰਪੋਰੇਸ਼ਨ ਤੇ ਮਤਲਬ ਕੀ ਚੀਜ਼ ਆ ਮੈਨੂੰ ਇਹਦੇ ਬਾਰੇ ਦੱਸੋ ਜਿੰਨਾ ਕੁ ਮੈਨੂੰ ਪਤਾ ਹਨਾ ਹਜੇ ਮੈਂ ਕਾਰਪੋਰੇਸ਼ਨ ਤੇ ਗਿਆ ਨਹੀਂ ਗਾ ਮੈਂ ਪੇ ਰੋਲ ਤੇ ਆ ਜਿੰਨੀ ਕੁ ਮੇਰੀ ਨੌਲੇਜ ਆ ਤੇ ਮੈਂ ਉਹਦੇ ਹਿਸਾਬ ਨਾਲ ਦੱਸਣਾ ਚਾਹੁੰਦਾ ਇੱਕ ਪੇ ਰੋਲ ਹੁੰਦਾ ਇੱਕ ਕਾਰਪੋਰੇਸ਼ਨ ਹੁੰਦੀ ਆ ਓਕੇ ਪੇ ਰੋਲ ਤੇ ਜਿੱਦਾਂ ਇੱਕ ਨੋਰਮਲ ਬੰਦਾ ਕਿਤੇ ਵੀ ਕੰਮ ਕਰਦਾ ਉਹ ਆਪਾਂ ਪੇ ਰੋਲ ਤੇ ਕੰਮ ਕਰ ਰਹੇ ਹੁੰਦੇ ਆ ਚਾਹੇ ਵੇਅਰ ਹਾਊਸ ਦੀ ਜੋਬ ਆ ਚਾਹੇ ਜਿਹੜੀ ਮਰਜ਼ੀ ਜੋਬ ਆ ਆਪਾਂ ਟੈਕਸ ਪੇ ਕਰਦੇ ਹਾਂ ਠੀਕ ਆ
ਫਿਰ ਇੱਕ ਕਾਰਪੋਰੇਸ਼ਨ ਦੇ ਕੰਮ ਹੁੰਦਾ ਕਾਰਪੋਰੇਸ਼ਨ ਦੇ ਵਿੱਚ ਇੱਦਾਂ ਹੁੰਦਾ ਕਿ ਆਪਣੀ ਆਪਦੀ ਕੰਪਨੀ ਆ ਜਿਹਦੇ ਲਈ ਆਪਾਂ ਨੂੰ ਸਰਕਾਰ ਪੈਸੇ ਦਿੰਦੀ ਆ ਮੰਨ ਲਓ ਕੋਈ ਕਿਸੇ ਵੀ ਬੰਦੇ ਦੀ ਆਪਣੀ ਕੰਪਨੀ ਹੁੰਦੀ ਆ ਮੇਰੀ ਨੌਲੇਜ ਦੇ ਵਿੱਚ ਉਹਨੂੰ ਸਰਕਾਰ ਟੈਕਸ ਦਿੰਦੀ ਆ ਕਿ ਉਹ ਆਪਣੇ ਖਰਚੇ ਮਾੜੇ ਮੋਟੇ ਕੱਢ ਸਕੇ ਤੇ ਜਿਹੜੀ ਉਹਦੀ ਮੰਨ ਲਓ ਉਹਦੀ ਪੇ ਹੁੰਦੀ ਆ ਉਸ ਕਾਰਪੋਰੇਸ਼ਨ ਵਾਲੇ ਦੀ 6,000 ਆਪਾਂ ਇੱਕ ਐਸਟੀਮੇਟ ਰੱਖ ਲੈਂਦੇ ਹਾਂ ਉਹਨੂੰ ਉੱਪਰੋਂ GST ਮਿਲੂਗਾ ਠੀਕ ਆ ਤੇ ਉਹਨੂੰ ਅਰਾਊਂਡ ਕੋਈ 13% GST HST ਮਿਲਦਾ ਤੇ 7,000 ਦੇ ਕਰੀਬ ਲਾ ਲੋ ਜਿਹੜਾ ਬੰਦਾ ਪੇਰੋਲ ਤੇ ਕਰਦਾ ਉਹਨੂੰ ਵੀ 6,000 ਦੀ ਪੇ ਆਈ ਜੇ ਉਹਦੀ ਇਨਕਮ ਜਾ ਰਹੀ ਆ 70-80,000 ਦੇ ਆਸ ਪਾਸ ਜਿਹੜੀ ਨਾਰਮਲੀ ਟਰੱਕਾਂ ਵਾਲੇ ਦੀ ਚੱਲ ਜਾਂਦੀ ਆ ਫਿਰ 33% ਟੈਕਸ ਬ੍ਰੈਕਟ ਦੇ ਵਿੱਚ ਆਪਾਂ ਆ ਜਾਂਦੇ ਹਾਂ 30% ਕੱਟਿਆ ਜਾਂਦਾ ਕਹਿੰਦਾ $970 ਠੀਕ ਆ ਟੈਕਸ ਕੱਟ ਕੇ ਮੈਨੂੰ 730-740 ਇੰਨੇ ਆਉਂਦੇ ਮੇਰੇ ਅਕਾਊਂਟ ਚ ਹਨਾ $200 ਮੇਰਾ ਟੈਕਸ ਕੱਟਿਆ ਜਾਂਦਾ ਸੋ ਪੇਰੋਲ ਤੇ ਵੀ ਇਤਰਾ ਤੇ ਕਾਰਪੋਰੇਸ਼ਨ ਤੇ ਇਤਰਾ ਵੀ ਕਾਰਪੋਰੇਸ਼ਨ ਤੇ ਬਿਜ਼ਨਸ ਵਾਲਾ ਹਿਸਾਬ ਹੋ ਗਿਆ ਤੁਹਾਨੂੰ ਪਹਿਲਾਂ ਪੈਸੇ ਆਉਂਦੇ ਆ ਫਿਰ ਤੁਸੀਂ ਸਾਲ ਦੇ ਐਂਡ ਤੇ ਟੈਕਸ ਪੇ ਕਰਨਾ ਹੁੰਦਾ ਉਹ ਪਰ ਉਹ ਆਪਾਂ ਆਪਣੇ ਖਰਚੇ ਖੁਰਚੇ ਵਿਖਾ ਕੇ ਤੇਲ ਦਾ ਖਰਚਾ ਆ ਗਿਆ ਮਕੈਨਿਕ ਦਾ ਖਰਚਾ ਆ ਗਿਆ ਉਹ ਆਪਾਂ ਕਰ ਕਰਾ ਕੇ ਜਿਵੇਂ ਉਹ ਆਉਂਦੇ ਆ ਵੀ ਤੁਸੀਂ ਜੋਬ ਕਰ ਜਿੰਨੇ ਵੀ ਆਪਾਂ ਕੰਮ ਦੇ ਲਈ ਪੈਸੇ ਲਾਏ ਆ ਜਿੰਨਾ ਵੀ ਆਪਾਂ ਕਾਰ ਡਰਾਈਵ ਕੀਤੀ ਆ ਕੰਮ ਦੇ ਲਈ ਕੀਤੀ ਆ ਜਾਂ ਕੁਛ ਵੀ ਮਤਲਬ ਕੰਮ ਦੇ ਲਈ ਖਰਚਾ ਆ ਉਹ ਸਾਰਾ ਆਪਾਂ ਟੈਕਸ ਦੇ ਵਿੱਚ ਸ਼ੋਅ ਕਰ ਸਕਦੇ ਉਹੀ ਆ ਵੀ ਜਿਵੇਂ ਬਈ ਬੜੀ ਵਧੀਆ ਗੱਲ ਕਰਨ ਕਹਿੰਦੇ ਹੁੰਦੇ ਆ ਵੀ ਜੋਬ ਦੇ ਵਿੱਚ ਤੁਸੀਂ ਟੈਕਸ ਦੇਣਾ ਹੀ ਦੇਣਾ ਹਨਾ ਜੋਬ 'ਚ ਤੁਸੀਂ ਕੁਛ ਜਿੰਨੀ ਤੁਹਾਡੀ ਇਨਕਮ ਆ ਤੁਸੀਂ ਓਨੀ ਕਰ ਸਕਦੇ ਹੋ ਤਾਂ ਵਾਧਾ ਨਹੀਂ ਕਰਦੇ ਪਰ ਜਿਹੜੀ ਬਿਜ਼ਨਸ ਕਰ ਰਹੇ ਜੇ ਤੁਸੀਂ ਆਪਣੇ ਖਰਚੇ ਖੁਰਚੇ ਗਿਣਾ ਕੇ ਮੈਂ ਆਹ ਖਰਚਾ ਆਇਆ ਇੱਥੇ ਖਾਧਾ ਇੱਥੇ ਪੀਤਾ ਆਹ ਮੇਰੀ ਖਰਾਬੀ ਆਈ ਜਾਂ ਆਹ ਰੈਨੋਵੇਸ਼ਨ ਕੀਤੀ ਹਨਾ ਆਪਣੇ ਖਰਚੇ ਵਿਖਾ ਕੇ ਤੁਸੀਂ ਆਪਣਾ ਜਾਂ ਟੈਕਸ ਬਚਾ ਸਕਦੇ ਜਿਹਦੇ ਉਹੀ ਆ ਵੀ ਬਿਜ਼ਨਸ ਵਾਲਾ ਬੰਦਾ ਪੈਸੇ ਜ਼ਿਆਦਾ ਕਮਾ ਸਕਦਾ ਸੋ ਇਹ ਫਰਕ ਆ ਮੇਨ ਠੀਕ ਆ ਬਾਅਦ ਮੇਨ ਗੱਲ ਕਰਦੇ ਹਾਂ ਵੀ ਜਿਹੜੀ ਹੁਣ ਕਹਿੰਦੇ ਆ ਵੀ ਗਾਂ ਟਰੱਕ ਡਰਾਈਵਰਾਂ ਦੀ ਇੰਨੀ ਲੋੜ ਨਹੀਂ ਪੈਣੀ ਜਿਵੇਂ ਮੈਨੂੰ ਬੜੇ ਕਹਿੰਦੇ ਹੁੰਦੇ ਜਿਹਨਾਂ ਨੂੰ ਵੀ ਜਿਹੜੇ ਇਸ ਫੀਲਡ 'ਚ ਆਏ ਵੀ ਨਹੀਂ ਆ ਬਾਹਰ ਬੈਠੇ ਆਪਣਾ ਗਿਆਨ ਦੇ ਜਾਂਦੇ ਤੁਸੀਂ ਚਲੋ ਇਸ ਫੀਲਡ ਤੁਹਾਨੂੰ ਇੱਦਾਂ ਪਤਾ ਹੋਊਗਾ ਨਾ ਵੀ ਕਹਿੰਦੇ ਆ ਵੀ ਗਾਂ ਟਰੱਕ ਡਰਾਈਵਰਾਂ ਦੀ ਲੋੜ ਨਹੀਂ ਪੈਣੀ ਆਟੋ ਪਾਇਲਟ ਟਰੱਕ ਆ ਜਾਣੇ ਆ ਠੀਕ ਆ ਪਰ ਜਿੱਥੇ ਤੱਕ ਮੈਨੂੰ ਲੱਗਦਾ ਵੀ ਇਹ ਚੀਜ਼ ਨਹੀਂ ਹੋ ਸਕਦੀ ਕਿਉਂਕਿ ਕਿਤੇ ਨਾ ਕਿਤੇ ਬੰਦੇ ਦੀ ਲੋੜ ਤੇ ਪਊਗੀ ਹਨਾ ਤੇ ਮਤਲਬ ਤੁਹਾਡੇ ਇਸ ਬਾਰੇ ਕਿੰਨਾ ਕੁ ਵਿਚਾਰ ਆ ਵੀ ਕੀ ਹੋ ਸਕਦਾ ਅੱਗੇ ਮੈਨੂੰ ਤਾਂ ਐਂ ਲੱਗਦਾ ਵੀਰੇ ਸ਼ੁਰੂ ਤੋਂ ਲੈ ਕੇ ਜਦੋਂ ਦੇ ਮਤਲਬ ਵੀ ਇਹ ਟਰਾਂਸਪੋਰਟ ਇੰਡਸਟਰੀ ਇੰਪੋਰਟ ਐਕਸਪੋਰਟ ਸ਼ੁਰੂ ਹੋਇਆ ਹਨਾ ਉਦੋਂ ਦੀ ਟਰੱਕਾਂ ਦੀ ਜ਼ਰੂਰਤ ਆ ਜਿੰਨਾ ਵੀ ਹਾਲਾਂਕਿ ਟਰੱਕ ਦਾ ਆਪਦਾ ਸਮਾਨ ਵੀ ਆ ਇਹ ਵੀ ਟਰੱਕ ਦੇ ਉੱਤੇ ਆਇਆ ਮਤਲਬ ਕਿਤੇ ਨਾ ਕਿਤੇ ਕੋਈ ਬੰਦਾ ਲੈ ਕੇ ਆਇਆ ਇਹਨੂੰ ਹਨਾ ਹੁਣ ਜੇ ਮੰਨ ਲਓ ਕਹਿ ਰਹੇ ਆ ਕਿ ਟਰੱਕ ਆਟੋ ਪਾਇਲਟ ਦੇ ਆਉਣੇ ਆ ਜੇ ਉਹ ਆ ਵੀ ਗਏ ਤੇ ਮੇਰੇ ਹਿਸਾਬ ਨਾਲ 50-60 ਸਾਲ ਹਜੇ ਇਦਾਂ ਦੇ ਜਿਹੜੇ ਨਾਰਮਲ ਬੰਦੇ ਟਰੱਕ ਚਲਾਉਂਦੇ ਆ ਕਿਤੇ ਵੀ ਨਹੀਂ ਗਏ 50-60 ਸਾਲ ਦੇ ਕਿਤੇ ਵੀ ਨਹੀਂ ਉਹੀ ਮੈਂ ਗੱਲ ਕਰਦੇ ਆ ਨਾ ਵੀ ਜਿਵੇਂ ਹੁਣ ਗੱਡੀਆਂ ਵਾ ਜਿਵੇਂ ਹਨਾ ਹੁਣ ਗੱਡੀ ਲਈ ਆ ਉਹਦਾ ਉਹਦੇ ਵਿੱਚ ਵੀ ਲੇਨ ਅਸਿਸਟ ਹੈਗਾ ਵਾ ਵੀ ਜਦੋਂ ਆਪਣਾ ਲੇਨ ਅਸਿਸਟ ਲਾ ਦੇਈਦਾ ਵਾ ਜਿਹੜੇ ਉੱਤੇ ਹਾਈਵੇ ਦੇ ਛੋਟੇ ਛੋਟੇ ਕੱਟ ਹੁੰਦੇ ਹਨਾ ਉਹ ਗੱਡੀ ਆਪੇ ਮੋੜ ਲੈਂਦੀ ਆ ਠੀਕ ਆ ਬਟ ਉਹ ਵੀ ਓਨਾ ਚਿਰ ਹੀ ਕਰਦੀ ਜਿੰਨਾ ਚਿਰ ਮੌਸਮ ਸਾਫ਼ ਹੁੰਦਾ ਵਾ ਠੀਕ ਆ ਮੈਂ ਸਨੋਅ ਦੇ ਵਿੱਚ ਕਰਕੇ ਵੇਖਿਆ ਸਨੋਅ ਪਈ ਸੀ ਬੁੜੀ ਕੋਈ ਲੇਨ ਵਿਜੀਬਲ ਨਹੀਂ ਹੈਗੀ ਸੀ ਲੇਨ ਦਿਖਦੀ ਨਹੀਂ ਸੜਕ ਸਾਰੀ ਸਨੋਅ 'ਚ ਟੱਕੀ ਪਈ ਆ ਤੇ ਉੱਥੇ ਸੈਂਸਰ ਕੀ ਕਰਦੂ ਸੈਂਸਰ ਨੂੰ ਜਦੋਂ ਲੇਨ ਦਿਖੀ ਨਹੀਂ ਤੇ ਸੈਂਸਰ ਕਿੱਥੇ ਕਰੂਗਾ ਉੱਥੇ ਰੇਨ ਸਿਸਟਮ ਹੀ ਨਹੀਂ ਚੱਲਦਾ ਸੋ ਇੱਦਾਂ ਹੀ ਆ ਟਰੱਕਾਂ 'ਚ ਵੀ ਇਸ ਤਰ੍ਹਾਂ ਹੀ ਹੋਊਗਾ ਵੀ ਜੇ ਹੁਣ ਜਿਵੇਂ ਤੁਸੀਂ ਇਹ ਗੱਲ ਕਹੀ ਕਿ ਤੁਸੀਂ ਕਾਰ ਚਲਾਈ ਉਹ ਆਟੋ ਪਾਇਲਟ ਸੀ ਹਨਾ ਮਤਲਬ ਵੀ ਲੇਨ ਅਸਿਸਟ ਹੈਗਾ ਸੀ ਉਹਦੇ ਵਿੱਚ ਉਹਦੀ ਤੁਹਾਨੂੰ ਤਾਂ ਜ਼ਰੂਰਤ ਹੈਗੀ ਹੈ ਨਾ ਕਾਰ ਦੇ ਵਿੱਚ ਤੁਸੀਂ ਬੈਠੇ ਹੋ ਫੇਰ ਹੀ ਉਹ ਲੇਨ ਅਸਿਸਟ ਫਿਰ ਵੀ ਉਹ ਕਿਉਂਕਿ ਜਿਵੇਂ ਹੁਣ ਅਮਰੀਕਾ ਦੇ ਵਿੱਚ ਕਹਿੰਦੇ ਸੀ ਵੀ ਟੈਸਲਾ ਆ ਗਈ ਆ ਬੰਦਿਆਂ ਦੀ ਲੋੜ ਹੀ ਨਹੀਂ ਬੰਦਿਆਂ ਤੋਂ ਬਿਨਾਂ ਚੱਲ ਜਾਂਦੀ ਆ ਗੱਡੀ ਐਕਸੀਡੈਂਟ ਕਿੰਨੇ ਹੋਏ ਆ ਉੱਥੇ ਹਨਾ ਸੋ ਇਹ ਵੀ ਗੱਲ ਹੈਗੀ ਆ ਵੀ ਹੁਣ ਉਹਨਾਂ ਵੀ ਕੀਤਾ ਵਾ ਵੀ ਨਹੀਂ ਵਿੱਚ ਬੰਦਾ ਚਾਹੀਦਾ ਜਿਹਦਾ ਬਿਨਾਂ ਬੰਦੇ ਤੋਂ ਗੱਡੀ ਨਹੀਂ ਚੱਲ ਸਕਦੀ ਇੰਨੀ ਜ਼ਿਆਦਾ ਟੈਕਨੋਲੋਜੀ ਨਹੀਂ ਆਈ ਟੈਕਨੋਲੋਜੀ ਆਈ ਆ ਹਾਂ ਪਰ ਇੰਨੀ ਜ਼ਿਆਦਾ ਨਹੀਂ ਅਗਲੇ 50-60 ਸਾਲ ਕਹਿੰਦਾ ਵੀ ਆਪਾਂ ਨੂੰ ਬੰਦੇ ਦੀ ਲੋੜ ਹੈਗੀ ਆ ਆਟੋ ਪਾਇਲਟ ਟਰੱਕ ਆਉਣਗੇ ਜ਼ਰੂਰ ਆਉਣਗੇ ਪਹਿਲਾਂ ਆਟੋ ਪਾਇਲਟ ਵਾਲੀਆਂ ਕਾਰਾਂ ਚੰਗੀ ਤਰ੍ਹਾਂ ਕਾਮਯਾਬ ਹੋ ਜਾਣ ਫਿਰ ਆਟੋ ਪਾਇਲਟ ਟਰੱਕ ਆਉਣਗੇ ਮਤਲਬ ਕਾਮਯਾਬ ਹੋ ਜਾਣਗੇ ਇਸ ਫੀਲਡ ਦੇ ਵਿੱਚ ਕਿਉਂਕਿ ਹੁਣ ਜਦੋਂ ਚਲੋ ਹਾਈਵੇ ਦੇ ਟਰੱਕ ਚਲਾ ਲਓਗੇ ਜਿੱਥੇ ਜਾ ਕੇ ਸ਼ਿਪਰ ਦੇ ਅੰਦਰ ਜਾਣਾ ਸ਼ਿਪਰ ਦੀ ਡਿਲੀਵਰੀ ਕਰਾਉਣੀ ਆ ਉੱਥੇ ਤਾਂ ਡਰਾਈਵਰ ਦੀ ਜ਼ਰੂਰਤ ਪੈਣੀ ਡਰਾਈਵਰ ਦੀ ਜ਼ਰੂਰਤ ਜਿਹਨੇ ਬੈਕ ਲਾਉਣਾ ਆ ਟਰੱਕ ਨੂੰ ਹਨਾ ਜਾਂ ਕੁਛ ਵੀ ਕਰਨਾ ਸਹੀ ਗੱਲ ਆ ਸੋ ਹਾਂ ਵੀ ਜਿਹੜੇ ਮੈਨੂੰ ਕਹਿੰਦੇ ਹੁੰਦੇ ਵੀ ਟਰੱਕਾਂ ਦੀ ਜੋਬ ਖਤਮ ਹੋ ਜਾਣੀ ਆ ਬਾਈ ਨਹੀਂ ਹੋਣੀ ਖਤਮ ਕੋਈ ਨੀ ਬਾਕੀ 50-60 ਸਾਲ ਤੇ ਨਹੀਂ ਹੁੰਦੀ ਖਤਮ ਇੰਨੀ ਗਰੰਟੀ ਤੇ ਅਸੀਂ ਦਿੰਦੇ ਹਾਂ ਬਾਕੀ 50-60 ਸਾਲ ਤੱਕ ਕੀ ਪਤਾ ਅਸੀਂ ਰਹਿਣਾ ਕਿ ਨਹੀਂ ਰਹਿਣਾ ਤੇ ਇਹ ਹੁਣ ਗਾਂ ਦੀ ਗਾਂ ਵੇਖੀ ਜਾਊਗੀ ਠੀਕ ਆ ਹਜੇ ਤੇ ਨਹੀਂ ਖਤਮ ਹੁੰਦੀ ਹੁਣ ਬਾਕੀ ਚਲੋ ਤਾਂ ਹੁਣ ਰੱਬ ਦੇ ਹੱਥ ਆ ਜਾਂ ਜਿਹੜੇ ਵੀ ਇਨਵੈਂਸ਼ਨ ਵਾਲੇ ਬੈਠੇ ਆ ਆਪਾਂ ਤਾਂ ਸਿਰਫ ਇੱਕ ਅੰਦਾਜ਼ਾ ਲਾ ਸਕਦੇ ਹਾਂ ਹਾਂਜੀ ਸਾਡਾ ਤਾਂ ਇਹੀ ਆ ਬਸ ਵੀ ਨਹੀਂ ਜਾਂਦੀ ਕਿਤੇ ਸੋ ਵੀਰੇ ਆਪਾਂ ਐਂਡ ਤੇ ਗੱਲ ਕਰਦੇ ਹਾਂ ਵੀ ਓਵਰਆਲ ਟਰੈਕਿੰਗ 'ਚ ਲਾਈਫ ਕਿੱਦਾਂ ਦੀ ਆ ਵੀ ਪੈਸੇ ਵਧੀਆ ਬਣਦੇ ਆ ਜਿੰਨਾ ਤੁਸੀਂ ਹੁਣ ਵੀ ਇੱਥੇ
ਸਟਰਗਲ ਆ ਟਰੈਕਿੰਗ ਲਾਈਫ 'ਚ ਵੀ ਸਾਰੇ ਸੜਕਾਂ 'ਤੇ ਰਹਿਣਾ ਜਾਗਦੇ ਰਹਿਣਾ, ਸਨੋਅ ਆ ਗਈ ਉੱਥੇ ਸਟੱਕ ਹੋ ਗਏ ਜਾਂ ਕਿਤੇ ਜਿਵੇਂ ਹੁਣ ਪਿੱਛੇ ਵੇਖਿਆ ਆਪਾਂ ਉੱਧਰ ਹੜ ਆ ਗਏ ਸੀ ਬੀ ਸੀ ਵੱਲ, ਕਿੰਨੇ ਟਰੱਕਰ ਸਟੱਕ ਰਹੇ ਉੱਥੇ, ਠੀਕ ਆ। ਸੋ ਓਵਰਆਲ ਲਾਈਫ ਕਿੱਦਾਂ ਦੀ, ਵੀ ਜਿੰਨਾ ਤੁਸੀਂ ਕੰਮ ਕਰਦੇ ਵਰਥ ਹੈਗਾ ਇਹ, ਵੀ ਟਰੈਕਿੰਗ ਲਾਈਫ ਵਰਥ ਹੈਗੀ ਆ? ਜਦੋਂ ਆਪਾਂ ਟਰੈਕਿੰਗ ਸਟਾਰਟ ਕਰਦੇ ਹਾਂ ਨਾ, ਜਦੋਂ ਆਪਾਂ ਟਰੈਕਿੰਗ ਦੇ ਵਿੱਚ ਆਉਂਦੇ ਹਾਂ, ਉਦੋਂ ਆਪਾਂ ਨੂੰ ਵੇਅਰ ਹਾਊਸ ਵਾਲੀਆਂ ਜੋਬਾਂ ਚੰਗੀਆਂ ਨਹੀਂ ਲੱਗਦੀਆਂ, ਕਰਨੀਆਂ ਔਖੀਆਂ ਹੋ ਜਾਂਦੀਆਂ ਹਨਾ। ਇਸ ਤੋਂ ਇਹ ਚੀਜ਼ ਪਤਾ ਲੱਗਦੀ ਹੈ ਵੀ ਟਰੈਕਿੰਗ ਜੋਬ ਠੀਕ ਆ, ਵੀ ਜੇ ਆਪਾਂ ਨੂੰ ਫੈਕਟਰੀਆਂ ਕਰਨ ਨੂੰ ਜੀ ਕਰਦਾ ਜੀ ਨਹੀਂ ਕਰਦਾ ਨਾ, ਪਰ ਜਦੋਂ ਗਰਮੀਆਂ ਦੀ ਗੱਲ ਆ, ਗਰਮੀਆਂ 'ਚ ਠੀਕ ਆ ਟਰੈਕਿੰਗ ਜੋਬ ਹੋ ਜਾਂਦੀ ਆ, ਪਰ ਜਦੋਂ ਸਰਦੀਆਂ ਦੀ ਗੱਲ ਆ ਜਾਂਦੀ ਆ ਨਾ, ਮੈਨੂੰ ਐਂ ਲੱਗਦਾ ਵੀ ਇਹ ਤੋਂ ਔਖੀ ਜੋਬ ਹੈ ਨਹੀਂ ਕੋਈ, ਕਿਉਂਕਿ ਕਈ ਵਾਰੀ ਏਦਾਂ ਦੇ ਮਾਹੌਲ ਬਣ ਜਾਂਦੇ ਆ। ਹੁਣ ਮੈਂ ਵੀ 2 ਦਿਨ ਪਿੱਛੇ ਸਟੱਕ ਰਿਹਾ, ਤੇ ਮੇਰੇ ਹਿਸਾਬ ਨਾਲ ਓਦਾਂ ਓਵਰਆਲ ਗੁੱਡ ਆ ਲਾਈਫ, ਪੈਸੇ ਵਧੀਆ ਬਣ ਜਾਂਦੇ ਆ, ਤੇ ਜੇ ਇਕੱਲੇ ਰਹਿਣ ਦੀ ਆਦਤ ਆ ਫਿਰ ਵਧੀਆ ਚੱਲ ਸਕਦੇ ਹੋ, ਡਰਾਈਵਰੀ ਸ਼ੌਂਕ ਆ ਤਾਂ ਵਧੀਆ ਚੱਲ ਸਕਦੇ ਹੋ, ਜੇ ਇਕੱਲੇ ਰਹਿਣ ਦੀ ਆਦਤ ਨਹੀਂ ਨਾ ਹੀ ਡਰਾਈਵਰੀ ਸ਼ੌਂਕ ਆ, ਪੈਸੇ ਵਾਸਤੇ ਆਉਣ ਲੱਗੇ ਹੋ, ਫਿਰ ਮੈਨੂੰ ਨਹੀਂ ਲੱਗਦਾ ਵੀ ਟਰੈਕਿੰਗ 'ਚ ਆਉਂਦਾ। ਹਾਂ ਵੀ ਉਹ ਕਿਤੇ ਨਾ ਕਿਤੇ ਬੰਦਾ ਸੋਚਦਾ ਵੀ ਪੈਸਾ ਵਾ, ਪੈਸਾ ਤਾਂ ਕਿਸੇ ਹੋਰ ਕੰਮ 'ਚ ਵੀ ਕਮਾ ਲੂੰਗਾ, ਪਰ ਜਦੋਂ ਜਿਵੇਂ ਹੁਣ ਮੈਨੂੰ ਵੀ ਫੀਲਡ ਜੋਬ ਮਿਲੀ ਸੀ, ਆਫਿਸ ਜੋਬ ਮਿਲੀ ਸੀ, ਠੀਕ ਆ, ਪੈਸੇ ਹੈਗੇ ਸੀ ਉਹ 'ਚ ਨਾ, $19 ਬਣਦੇ ਸੀ ਘੰਟੇ ਦੇ, ਪਰ ਮੇਰਾ ਮਨ ਹੀ ਨਹੀਂ ਹੈਗਾ ਵੀ ਮੈਂ ਫਿਰ ਆਫਿਸ ਜਾਵਾਂ ਤਿਆਰ ਹੋ ਕੇ, ਹੈ ਨਾ। ਮੇਰਾ ਉਹ ਕਹਿੰਦੇ ਮੇਰਾ ਉਹ ਨੇਚਰ ਹੀ ਨਹੀਂ ਹੈਗਾ ਵੀ ਮੈਂ ਰੋਜ਼ ਤਿਆਰ, ਮਤਲਬ ਵੀ ਰੋਜ਼ ਆਪਣਾ ਪੈਂਟ ਸ਼ਰਟ ਪਾ ਕੇ ਪੱਗ ਬੰਨ ਕੇ ਰੋਜ਼ ਤਿਆਰ ਹੋ ਕੇ ਜਾਵਾਂ। ਮੇਰਾ ਨੇਚਰ ਇਹੋ ਜਿਹਾ ਵੀ ਹੁੱਡੀ ਪਾਈ, ਪਜਾਮਾ ਪਾਇਆ, ਖੁੱਲ੍ਹਾ ਜਿਹਾ ਪਰਨਾ ਬੰਨਿਆ ਅਤੇ ਚਲੋ ਵੀ ਜਿੱਥੇ ਜਾਣਾ ਲੈ ਜਾਓ, ਕਿਉਂਕਿ ਮੇਰੀਆਂ ਵੀਡੀਓਜ਼ ਵੀ ਵੇਖੀਆਂ ਹੋਣੀਆਂ ਤੁਸੀਂ ਸਾਰਿਆਂ ਨੇ, ਪਰਨੇ 'ਚ ਹੀ ਆ, ਹੈ ਨਾ, ਪੱਗ 'ਚ ਇੱਕ, ਪੱਗ 'ਚ ਮੇਰੀ ਮਹਾਂ ਇੱਕ ਜਾਂ 2 ਵੀਡੀਓ ਹੋਣੀਆਂ, ਪਰਨੇ 'ਚ ਆ ਸਾਰੀ ਵੀਡੀਓ, ਅਤੇ ਹੁੱਡੀਆਂ ਵੀ ਆਹੋ 2 ਹੀ ਪਾਈਆਂ ਹੁੰਦੀਆਂ ਮੈਂ, ਮੇਰੀ ਪਿਛਲੀ ਵੀਡੀਓ 'ਚ ਵੀ ਆਹੀ ਹੁੱਡੀ ਆ, ਅਤੇ ਇਹੋ ਜਿਹਾ ਨੇਚਰ ਆ, ਹੈ ਨਾ ਮੇਰਾ। ਮੈਨੂੰ ਤਿਆਰ ਤਿਉਣਾ ਬੜਾ ਪਸੰਦ ਨਹੀਂ, ਮੈਨੂੰ ਆਪਣੀ ਗੱਡੀ 'ਚ ਨਹੀਂ ਮਰਜ਼ੀ ਚਲਾ ਲਓ, ਠੀਕ ਆ। ਹੁਣ ਤਾਂ ਹੀ ਮੈਨੂੰ ਲੱਗਦਾ ਕਿਉਂਕਿ ਮੈਂ ਮੋਂਟਰੀਅਲ ਦਾ ਗਿਆ, ਬਰੈਂਪਟਨ ਦਾ ਗਾਣਾ ਗੇੜੇ, ਇਸ ਤਰ੍ਹਾਂ ਆਰਾਮ ਨਾਲ ਕੱਢ ਲਈ ਦਾ ਟੂਰ, ਕਦੀ ਥਕਾਵਟ ਨਹੀਂ ਗੱਡੀ ਚਲਾ ਰਿਹਾ। ਸੋ ਜੇ ਗੱਡੀ 'ਚ ਇੰਨਾ ਅਨਕੰਫਰਟੇਬਲ ਬੰਦਾ, ਇੰਨਾ ਲੰਮਾ ਰੂਟ ਕਰਦਾ ਟਰੱਕ 'ਚ, ਮੈਨੂੰ ਲੱਗਦਾ ਮੈਂ ਚਲਾ ਲੂੰਗਾ, ਬਾਕੀ ਡਿਪੈਂਡ ਕਰਦਾ ਹੁਣ ਜਦੋਂ ਚਲਾਵਾਂਗੇ ਉਦੋਂ ਪਤਾ ਲੱਗੂਗਾ। ਵੈਸੇ ਇੱਕ ਗੱਲ ਤਾਂ ਹੈ ਵੀ ਆਪਾਂ ਹੁਣ ਘਰੇ ਬਹਿ ਕੇ ਵੀ ਨਹੀਂ ਜੱਜ ਕਰ ਸਕਦੇ, ਜੇ ਕਿਸੇ ਬਿਜ਼ਨਸ ਨੂੰ ਟਰਾਈ ਕਰਨਾ ਉਹਦੇ ਵਿੱਚ ਤਾਂ ਵਿੱਚ ਵੜਨਾ ਹੀ ਪੈਣਾ ਬਿਜ਼ਨਸ ਦੇ, ਤੇ ਬਸ ਜੇ ਤੁਹਾਨੂੰ ਲੱਗਦਾ ਤੁਸੀਂ ਚਲਾ ਸਕਦੇ ਹੋ ਤਾਂ ਲੌਂਗ ਟਰਮ ਲਈ ਚਲਾਈ ਚੱਲੋ, ਜੇ ਨਹੀਂ ਲੱਗਦਾ ਟਰੈਕਿੰਗ ਲਾਈਫ ਆਲ ਓਵਰ ਗੁੱਡ ਆ, ਠੀਕ ਆ। ਸੋ ਆਪਾਂ ਇੱਥੇ ਵੀਡੀਓ ਦਾ ਐਂਡ ਕਰਦੇ ਹਾਂ, ਠੀਕ ਆ। ਤੇ ਵੀਰ ਦਾ ਚੈਨਲ ਵੀ ਆ ਯੂਟਿਊਬ ਤੇ ਵਿਪਨ ਕਟਾਰੀਆ ਬਾਈ, ਬੜੇ ਘੈਂਟ ਘੈਂਟ ਨੋਵਾ ਸਕੋਸ਼ੀਆ ਦੇ ਰਿਗਾਰਡਿੰਗ ਇਨਫੋਰਮੇਸ਼ਨ ਹੋ ਗਈ, ਠੀਕ ਆ, ਜਾਂ ਟਰੈਕਿੰਗ ਵਲੋਗ ਮੇਨ, ਠੀਕ ਆ। ਟਰੈਕਿੰਗ ਵਲੋਗ ਬਾਈ ਬੜੇ ਵਧੀਆ ਵਧੀਆ ਬਣਾਉਂਦਾ ਵਾ, ਠੀਕ ਆ। ਮੈਂ ਆਪ ਰੋਜ਼ ਹੀ ਮਤਲਬ ਵੀ ਬਾਈ ਦਾ ਵਲੋਗ ਜਿਹੜਾ ਵੀ ਨਵਾਂ ਆਉਂਦਾ ਮੈਂ ਨਾਲ ਦੀ ਨਾਲ ਵੇਖਣਾ, ਠੀਕ ਆ। ਤੁਸੀਂ ਵੀ ਸਾਰੇ ਬਾਈ ਦਾ ਚੈਨਲ ਇੱਥੇ ਲਿੰਕ 'ਚ ਹੈਗਾ ਡਿਸਕ੍ਰਿਪਸ਼ਨ 'ਚ, ਇੱਥੇ ਮੈਂ ਫੋਟੋ ਵੀ ਲਾ ਦਿੰਦਾ ਉੱਤੇ, ਠੀਕ ਆ। ਬਾਈ ਦੇ ਚੈਨਲ ਲਈ ਸਾਰੇ ਸਬਸਕ੍ਰਾਈਬ ਕਰ ਲਓ ਜਿਹੜੇ ਉਹਨਾਂ ਨੇ ਨਹੀਂ ਕੀਤਾ, ਬਾਈ ਚੈਨਲ ਸਬਸਕ੍ਰਾਈਬ ਹੋ ਜੇ। ਅਤੇ ਇੰਸਟਾਗ੍ਰਾਮ ਵੀ ਬਾਈ ਦਾ ਡਿਸਕ੍ਰਿਪਸ਼ਨ 'ਚ ਹੈਗਾ, ਉੱਥੇ ਬਾਈ ਨੂੰ ਜੇ ਕੋਈ ਮੈਸੇਜ ਕਰਕੇ ਪੁੱਛਣਾ ਹੋਇਆ ਉਹ ਵੀ ਪੁੱਛ ਲਓ, ਨਵਾਂ ਸਕੋਸ਼ੀਆ ਦੇ ਰਿਗਾਰਡਿੰਗ ਬਾਈ ਉੱਥੇ ਹੀ ਰਹਿੰਦਾ ਨਵਾਂ ਸਕੋਸ਼ੀਆ। ਅਤੇ ਵੀਰੇ ਧੰਨਵਾਦ ਬਹੁਤ ਬਹੁਤ, ਠੀਕ ਆ, ਵੀ ਮੈਂ ਤੁਹਾਨੂੰ ਇੱਕ ਵਾਰ ਕਿਹਾ ਅਤੇ ਤੁਸੀਂ ਮੈਨੂੰ ਵੀ ਮਿਲੇ ਇੱਥੇ ਆ ਕੇ। ਅਤੇ ਫਿਰ ਆਪਾਂ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ, ਅਤੇ ਵੀਰੇ ਤੁਹਾਨੂੰ ਵੀ ਬੈਸਟ ਆਫ ਲੱਕ ਗਾਂ ਫਿਊਚਰ ਲਈ, ਠੀਕ ਆ, ਵੀ ਤੁਸੀਂ ਹੋਰ ਗਾਂ ਤਰੱਕੀਆਂ ਕਰੋ। ਅਤੇ ਮਿਲਦੇ ਆਪਾਂ ਫਿਰ ਕਿਸੇ ਹੋਰ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਰੱਬ ਰਾਖਾ, ਸਤਿ ਸ਼੍ਰੀ ਅਕਾਲ।